جنان صابر شاہ صاحب آپ بحل خطاب فرمائیں گے، بعد اختتام مجلس انشاءاللہ شبیع مہدی شہزادہ قاسم ابن امام حسن علیہ السلام برآمد ہوگی، نواخانی اور ماتمداری ہوگی، بعد ماتمداری 8 بجے علامہ اعجاز حسین بہشتی دوسری نشست سے خطاب فرمائیں گے، مومنین سے شرکت قبول ہے۔ اور یہ ایک اعلان ہے، 18 محرم امام برگاہ شاہ یوسف گردیز میں 2 بجے بعد دوپہر مجلس کا آغاز ہوگا، جس سے مولانا سید آغا علی حسین قمی، مولانا خادم حسین گھاگری، علامہ سید عاقر رضا زیدی، نیاز عباس جویا اور دیگر ذاکرین خطاب فرمائیں گے۔ تمام مومنین سے شرکت کی استدعا ہے، تشریف لاتے ہیں جناب سید عدنان صابر شاہ صاحب بحر۔ رحم اللہ من کرل سورہ فاتحہ، بسم اللہ الرحمن الرحیم، الحمد للہ رب العالمین الرحمن الرحیم، مالک یوم الدین ایاک نعبد و ایاک نستعین، اہدنا الصراط المستقیم صراط الذین انعمت علیہم غیر المغضوب علیہم ولا الضالین۔ بسم اللہ الرحمن الرحیم، آواز بلند تر صلوات، دعا گو خالق لم یزل تہاڈا اس مقام تے ٹرایا قبول فرمائے، رحمت گردیزی کو مولا حیاتیاں لے بچڑا دے، ہر مومن مومنات دی ہر نیک دلی حاجت کو مالک قبول فرمائے۔ اجازت ہے میں عقیدے دی نماز شروع کروں۔ اعوذ باللہ من الشیطان اللعین الرجیم، بسم اللہ الرحمن الرحیم، یا علی تو میرا امام، مومن منافق دی پہچان۔ الحمد للہ رب العالمین والعاقبۃ للمتقین وجنۃ للمؤمنین والنار للکافرین والمنافقین، الصلاۃ والسلام علی من کان نبیا و آدم بین الماء و تین صلوات، جتنا ذوق سماعت ہے اتنی بلند تر صلوات پڑھو۔ سید الثقلین شمس المشرقین والمغربین نجد الحسن والحسین ابوالقاسم محمد، آجاؤ رے وہ بچائے فائن عطائن وروائن نظر بات علیین فی یوم الخندہ کی افضل من عبادت سکلائین، سبتائین اللہ شان وال حسین، دو ہاتھ بلند کر کے نعرہ حیدری، اصلاوات
والسلام على سيدة الجليلة المخدومة المهرومة أنمرا سبيها سيدة النساء العالمين پچا حسین دے حرام حسین کنو جرے یتیم کو راضی کرنا ہے جرے یتیم نواز بن کے ہے بیٹھے پچا حسین دے حرام حسین کنو میڈے پتار وفا نہیں کیتی یا پور یا سمیج کے اجڑی دے تسا خود پرواہ نہیں کی جرے مکانی بن گئے ہو باویں صابراں دا سلطان ای بیوا برجئی دی کوک حسین دا ہاں ہلاڑی تو رو کے فرمیندن جیویں دین تو کیتی اے پتر تڈے کہیں جان فدا نہیں کیتی غریبا دے جیویں لبدائی چون کے میں گھنایا رات ریت جدا نہیں کی بس دے رو حضرت امام حسین دسویں دی رات کو چار حصہ ہی تقسیم کیتا ہے پہلا حصہ صحابیاں نال گزارس دوجہ پردہ دار بیبیاں نال گزارس ہر بیبی دے خیمے ویندہ آئی تے بیبیاں دے حوصلے بلند کریندہ آئی باروں فوجین توڑے نال چھوٹے چھوٹے بال ہیں تریجہ حصہ صحابیاں نال چوتھا تے آخری سہوں بہن نال گزارت جری عد دی بھائی والا حس جری رون دی نیت نال چورے چار حصے گزار قسمت بیوہ بھر جائی دے خیمہ دے نالوں گزارت آکے کیرا منظر ڈٹس قاسم دی ماں قاسم دا سار جھولی جھ پائی بیٹھ مو چم کیا دیا جا اکبر اپنی ماں کو لوے تڈی لاش خیمان دے اندر آوے جنا دے ہاتھ کھولے نو سینے تیاس قاسم آدے اماں کھیر بخش بی بی آدیا اونوالے بخشے زان جنا لاش دیکھ موٹ ماتم کر گیا دے ماں خوش نصیب ماں ہونی ہیں جنہ دے بچڑا دیا لاشا ہونی ہیں آلے میڈی لاش نہیں آونی میڈی گڑڑی بانج کے آونی ہیں بی بی آدھی ماں تیڑی دی قسمت ویچ تک دی رہی ہوئے میں کچھ چھوٹے سن وچے او وقت پیا ہے وڈی اول گدی سمجھے نہیں آجا حسین میڈا بچڑا یان جوان تھی آئے اتوا مرضی سمجھے نہیں آجا حسین تڑے سہرے دے کھان کی دے بچڑا مامر ویسیا جوانیم مانے جوانیم قاسم آدھے ماں تو ہون پہ یادیں میرے چاچے مظلوم کو آج تری جانیں مڈا ہاتھ ناپ گئی کلیاں حویلیاں جو گھنویں دے
ਮੇਰੇ ਗਲ ਚ ਬਈ ਪਾ ਗਿਆ ਤੇ ਕਾਜ਼ਮ ਭਾਵੇਂ ਡੁੱਕ ਵੇੜ ਗਏ ਮੇਰੀ ਹਸਰਾ ਤੇ ਤੈਕੂ ਬਨਰਾ ਬਣੇ ਨ ਅਦੇ ਬਨਰੀ ਗੁਨਾ ਲਾ ਕੇ ਮਦੀਨੇ ਵਾਲੂ ਅੰਜ ਤੋਣੇ ਕੋਈ ਤਕਰੀਬ ਦਾ ਬਚ ਵਨੋ ਬੀਬੀ ਆਦੀਏ ਡੁੱਕ ਆਏ ਨੀ ਮਾਂ ਤੇ ਜਗ ਤੂੰ ਵੱਖਰੇ ਮੈਕੂ ਕੋਈ ਨਹੀਂ ਦਿਸਦੀ ਸਮਝੇ ਸਦਕੇ ਮੈਂ ਊ ਦਰਿਆ ਵਿੱਚ ਲੁੜੀਆਂ ਬਚੜਾ ਜਿਹਦੀ ਤੰਗ ਨਜ਼ਰ ਬੀਬੀਆਂ ਦੀ ਤੈ ਜੈ ਪੁੱਤਰ ਜਵਾਨ ਦੀ ਮੌਤ ਦੱਸ ਕਹਿਰੀ ਮਾਂ ਕੁਭਾਂਦੀ ਮੜੀ ਤੈ ਵੀ ਸਿਵਾ ਬਹੁ ਆਖੀ ਨਿਭਸੀ ਤੇ ਹੁਸੈਨ ਕਨੂੰ ਬੇਵਾ ਭਰ ਜਾਈ ਦੀ ਕੂਕ ਹੁਸੈਨ ਦਾ ਜਿਗਰ ਹਲਾਏ ਅੱਗਾ ਨਹੀਂ ਗਿਆ ਭੇਣ ਦੇ ਖੇਮੇ ਆਏ ਸਯਾਦਾ ਦੇ ਅੰਮਾ ਦੀ ਜਾਈ ਇਹ ਸਗਾ ਨਹੀਂ ਇਹਨਾਂ ਦੇ ਹਿੱਸੇ ਦਾ ਤੇ ਮੁਕਾਣ ਤੂੰ ਸਾਡੇ ਮੁੰਨੀ ਦਿਲ ਦੀ ਅਸਰਤ ਮੈਂ ਕਾਸਿਮ ਕੁਸੇਰਾ ਪਹਿਨਾ ਭਾਵੇਂ ਹਿੱਕ ਲਾ ਲੈ ਦਈਓ ਬੀਬੀ ਆਦੀ ਭਤਰੀਜੇ ਦੀ ਸ਼ਾਦੀ ਕਰੇਨੇ ਕਿਉਂ ਰੋਨੇ ਭਾਵੇਂ ਭਿਰਾ ਯਾਦ ਆਈ ਉਹ ਜਿਹੜੇ ਭਿਰਾ ਵਾਲੇ ਬੈਠੇ ਹੋ ਅੱਲਾ ਤੁਹਾਡੇ ਭਿਰਾਵਾਂ ਦੇ ਜੋੜ ਸਲਾਮ ਅੰਮਾ ਦੀ ਜਾਈ ਇਹ ਜੇ ਔਖੇ ਵੇਲੇ ਭਿਰਾ ਆਈ ਨਹੀਂ ਭੁੱਲਦੇ ਭੁੱਲਵੰਦਨ ਭਿਰਾ ਤੁਹਾਡੀ ਕਸਮ ਹੈ ਭਿਰਾ ਕੋ ਨਹੀਂ ਰੋਂਦਾ ਮੈਂ ਕੋ ਹਸਰਤ ਪਈ ਰੋਂਦੀ ਹੈ ਜਿਹੜੇ ਮਾਤਮੀ ਬੈਠੇ ਹੋ ਕਿਹੜੀ ਹਸਰਤ ਅੰਮਾ ਦੀ ਜਾਈ ਦਿਲ ਦੀ ਹਸਰਤ ਹੈ ਜਿਵੇਂ ਮੈਂ ਕੁਸੇਰਾ ਪਿਆ ਪਹਿਨਾ ਅੱਜ ਮੇਰਾ ਪਹਿਲਾ ਬਖਤ ਹੋਵੇ ਉਹ ਮੈਂ ਜੰਨਤ ਦੇ ਖਾਣੇ ਮੰਗਵਾਈਆ ਕਰਬਲਾ ਵਿੱਚ ਮੈਂ ਡਾਢਾ ਗਰੀਬ ਹਾਂ ਬੀਬੀਆਂ ਦੀ ਗਰੀਬ ਨਾ ਸਦਾ ਤੇ ਤੇ ਪੁੱਤਰੇ ਤੇ ਸਮਾਨ ਮੈਂ ਦੇ ਜ਼ਿਮੇ ਲਾ ਦਾਜ ਮੈਂ ਦੇਨੀਆਂ ਫਰੀ ਮੈਂ ਦੇਨੀਆਂ ਸੋਨੇ ਚਾਂਦੀ ਦੇ ਜ਼ੇਵਰ ਮੈਂ ਦੇਨੀਆਂ ਬੀਬੀਆਂ ਦੀ ਸੋਨੇ ਚਾਂਦੀ ਦੇ ਮੁੱਕ ਗਏ ਦੀ ਗਰੇ ਲੈ ਮੈਂ ਦੇ ਰੱਲੇ ਚੱਪੇ ਸੀ ਬੀਬੀਆਂ ਦੀ ਸੋਨੇ ਚਾਂਦੀ ਦੇ ਮੁੱਕ ਗਏ ਦੀ ਗਰੇ ਲੈ ਮੈਂ ਦੇ ਰੱਲੇ ਚੱਪੇ ਸੀ ਸਦਕੇ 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 ਜਿਹੜੇ ਮੁਕਾਣੀ ਬਣ ਕੇ ਆਏ ਮਹਿੰਦੀ ਬਣੀ ਹੋਈ ਹੈ ਤਾਂ ਗਿਨ ਆਸਨ ਅਗਰ ਮਹਿੰਦੀ ਬਣੀ ਹੋਈ ਹੈ ਤਾਂ ਪਹਿਲੇ ਗਿਨ ਆਸਨ ਸਯਾਦਾ ਦੇ ਤੂੰ ਸਮਾਨ ਦੀ ਜਾਮਿਨ ਪਈ ਤੂੰ ਸਮਾਨ ਗਿਨਾ ਤਿਆਰ ਕਰ ਮੈਂ ਦਾ ਸਾਹਬੀਆਂ ਚ ਅਕਦ ਪੜਾਈਆਂ ਹੁਣ ਹੁਸੈਨ ਤੁਰਨ ਲੱਗਾ ਭੇਣ ਰੋਣ ਲੱਗ ਪਈ ਸਯਾਦਾ ਦੇ ਤੂੰ ਕਿਉਂ ਰੋਨੀ ਬੀਬੀ ਆਦੀ ਮੈਂ ਕੋਈ ਹਸਰਤ ਰੁਆਏ ਜਿਹੜੇ ਮਾਤਮੀ ਬੈਠੇ ਹੱਥ ਖੁੱਲ੍ਹ ਰੱਖਿਆ ਕਿਹੜੀ ਹਸਰਤ ਸਮਾਨ ਦੀ ਜਾਮਿਨ ਪਈਆਂ ਪੁੱਤਰੇ ਤੀਆਂ ਸ਼ਾਦੀਆਂ ਦੇ ਸਗਨ ਆਉਂਦੇ ਨੇ ਸਗਨੇ ਚ ਮਹਿੰਦੀ ਆਉਂਦੀ ਹੈ ਮਹਿੰਦੀ ਲੱਭ ਪੋਸੀ ਪਾਣੀ ਕਿੱਥੋਂ ਲਿਆ ਸੁਣ ਸੇ ਬੰਦ ਅੱਜ ਵਾਂਜ ਬੈਠੀ ਇੱਕ ਖੇਮੇ ਵਿੱਚ ਬੀਬੀ ਜੋੜ ਕੇ ਸਕਾ ਸਮਝੇ ਉਹ ਆਖਣ ਲੱਗੀਏ ਦੂਆਂ ਅੱਖੀਆਂ ਕੋ ਬੀਬੀ ਜ਼ੈਨਬ ਦਰਦ ਕਿਹੜੀ ਗੱਲ ਕੀਤੀ ਸੀ ਉਹ ਜਿਹੜੇ ਮਾਤਮ ਪੈ ਕਰੇ ਦਿਓ ਬੀਬੀ ਆਦੀ ਲਾਗਨ ਘੋਰਾ ਤੁਸਾਂ ਵਸ ਪਵੋ ਮੈਂ ਕੁਆਜ ਵੀ ਲੁੜੀ ਮੈਂ ਮਹਿੰਦੀ ਬਨਰੇ ਆਕਾਸਿਮ ਕੋ ਅੱਜ ਲੈਂਦੀ ਏ ਫੁੱਫੀ ਹੌਸਲਾ ਹੌਸਲਾ ਜੀ ਉਹ ਲਗਨ ਗਾਰਾ ਤੁਸਾਂ ਵਸ ਪਵੋ ਮੈਂ ਕੁਆ ਜਵੇ ਲੁੜੇ ਸਦਕੇ ਸਦਕੇ ਜਵਾਨੀਆਂ ਮਾਣੇ ਮੈਂ ਮਹਿੰਦੀ ਬਨਰੇ ਆਕਾਸਿਮ ਕੋ ਅੱਜ ਲੈਂਦੀ ਏ ਫੁੱਫੀ
पानी दा प्याला भरस ए तो मेहंदी लोग गिने तू सो दरिया का पानी आई अखी दी मिन्नत की बेऔलाद भेण दे खेमे आई है घिन यतीम दी मेहंदी बना बीबी याद गया कि तू गोल सकीना को तो नहीं लभदा ओ त्रीजा दिए खाली जाम चाई वदिए आदिया एक गुड पानी दले मैदा फिरा बहुत तस सदके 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 ए सगा नहीं ना दे हिस्से दा ते मुकान तुसा चढ़ी तीए आदि तू मेहंदी बना मैं यतीम दे कांडे फेरिया वा सुन से ओ नाल सुन दी खड़ी आई जकु हुसैन ही मां छड़ें दा आदि एक काम कमियां दा होंदे मैं वेंदी हां अजो हर एक खैमे दाई फिजा अते वदी कांडा फेरे अदिये जल्दी आओ तुसा देर न लाओ अज हसन रजा दे वेड़े बीबियां पुछदियां की जल्दी अदिये जोड़ के बनरा कासिम को अज चाचा पैं दस सहरे सवन सगन ही नहीं बने हसन दे जरा जल्दी आओ तिखेड़े हुण मैं देख सां केरा मातमी है जैदा हथ कबरे हुसैन त नहीं आ लगता ए सगन इन्हों के हिस्से दे इन्हों के हुण वहन गवाही देसन जदा कांडे फिर वजन ना बीबिया इवे नहीं टुर दिया वेला चा के टुर दियान हुण लोहे की आखी कांड कर बे बाबे होना फरमेंदे रहा कहे वेल को पींघे चुचाए कहे वेल को अंगल न पइए एक माँ है जैदी कूफे दो दी दे आदि हो मड लाला दी जोड़ी बचले सदके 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 केरे पासे देखा सारा ना जो सांझा में शाबाश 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 हो आ ओ मेरे लाला दी जोड़ी बचले ए शादी आई हुण आए कासिम मां दे खेमे इवें सामने आए मां इनते मुंह चकीते कासिम नु आए मां इनते मुंह चकीते चारों तरफों मुल्तान आले हो कासे में फिर दाए ते माँ ही नहीं दिठा आसमान तो देख क्या दे सच्चा दे इंशाल्लाह यतीम ही कोई ना हो पानी देसे यतीम ही दताना कहें को कोई देवे ना वो बर्दाश्त कर वैसी ते माँ दे सामने कहें दे पुत्र को चढ़े हो माँ तू बर्दाश्त नहीं थी ना मेरी सहन तड़पन लग गई है इवें हान ना ला के दिया कासिम अज यतीमी याद आई त्रै साल है ते यतीम थी हो मैं यतीमी बुझण नहीं दीती ओ देख अकबर दी मां अकबर दे खून नाल वाल सुरख की बैठी है वादा भूल गई है हर दिल च कबरे हुसैन सुनी शिया दा मुश्तरका मजमा हाथ खुले रखा है जो गल आ गई है मत मली कासिम आदे अम्मा समझ नहीं आती तुहाडो आना तुसा डेढ़ नहीं वे चाचे तो वहना पर मुंह करके एक ही गल करेंदे एक बै तू जो ढेर उबालियो तुहाडिया लाशा मैं चैसा मैडी लाश सदके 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 जी नौकर हाँ जी नौकर तुहाडिया लाशा तो मैं चैसा ते मैडी लाश इवें रोंद हो टिब्बा ते चढ़े मदीने दे मुंह करके आदे बाबा अज तेरिया लोड़ा हैं मां हिक तावीज बद्धास तावीज बिला तशबी मरो लिखा है तावीज कासिम जदा मुश्किल आसी ना ये हरकत करे सी खोल के पढ़े तेरी मुश्किल आसान हो सी इवें तावीज हरकत की तीस खोलस बोसा दितस हां न ला के उबाले कदम चा के चाचे दे करीब आके आदे हुण इजाजत नहीं देंदा सही आदा दे माँ तू कोई वड़ी सफारे सी आदे घेन वड़े भिरा आदा खाती गरीब तलियां टेक के उठे मदा हां डुक्सी जो कया दादार कदरदान कदर न कीती
ਇਵੇਂ ਹਸਨ ਦੀਆਂ ਤਹਿਰੀਰਾਂ ਤੇ ਹੁਸੈਨ ਦੀ ਨਿਗਾਹ ਪਈਏ, ਇਵੇਂ ਬਹੁਤ ਸਾਡੀ ਤਸ ਹਾਂ ਨਾ ਲਾ ਕੇ ਆਦੇ ਹਸਨ ਤੇਰੀ ਇਮਾਮਤ ਦੀ ਕਸਮ ਹੈ, ਤੇਰੀਆਂ ਲਿਖੀਆਂ ਹੋਈਆਂ ਤਹਿਰੀਰਾਂ ਤੇ ਮੈਂ ਹੁਸੈਨ ਦੀ ਅੱਜ ਨਿਗਾਹ ਨਾ ਪਾਉਂਦੀ ਤਾਂ ਅਕਬਰ ਦੇ ਬਾਅਦ ਮੈਂ ਕੋਈ ਦਿਸਦਾ ਕੁਝ ਨਾ। ਮੌਲਾ ਤੁਹਾਡੇ ਭਰਾਵਾਂ ਦੇ ਜੋੜ ਸਲਾਮਤ ਰੱਖੇ। ਕਿਆ ਬਾਤ ਹੈ, ਹੌਸਲੇ ਨਾਲ, ਬੜੇ ਹੌਸਲੇ ਨਾਲ, ਹੌਸਲੇ ਨਾਲ, ਬੜੇ ਹੌਸਲੇ ਨਾਲ। ਹੁਣ ਮੈਂ ਤਹਿਰੀਰ ਪੜ੍ਹ ਕੇ ਸੁਣਾਉਣੀ ਹੈ ਅਤੇ ਹੱਕ ਅਦਾ ਕਰਨਾ ਜਵਾਨੀਆਂ ਜਵਾਨਾਂ ਮਾਤਮੀਆਂ ਜਿਹੜੇ ਹਲਕੇ ਦੇ ਮਾਤਮੀ ਬੈਠੇ ਹੋ। ਤ੍ਰੈ ਸਤਰਨ ਪਹਿਲੀਆਂ ਡੂ ਅਤੇ ਦਿਲੋਂ ਦੁਆ ਨਿਕਲੇ ਸਵਾਬ ਕਬਰ ਤੱਕ ਵੈਸੀ ਬਾਬੇ ਉਹਨਾਂ ਦੀਆਂ। ਤ੍ਰੀਜੀ ਮੇਰੇ ਵੱਡੇ ਭਾਈ ਹਾਜੀ ਗਯੂਰ ਸਾਬਿਰ ਦੀ ਪਹਿਲੀ 70 'ਤੇ ਲਿਖੋ ਆਇਆ ਹੁਸੈਨ ਮੇਰੇ ਪੁੱਤਰ ਕੋ ਸੇਰਾ ਜ਼ਰੂਰ ਪਾਈ ਭਾਵੇਂ ਇੱਕ ਲਾਜ਼ੇ ਦਈ ਹੋਵੇ। ਮੈਂ ਪਹਿਲੇ ਬੰਦੇ ਤੋਂ ਗਿਣ ਕੇ ਆਖਰੀ ਬੰਦੇ ਤੱਕ ਹਰ ਚਿਹਰੇ 'ਤੇ ਮੈਂ ਫਕੀਰ ਸੈਦ ਦੀ ਨਿਗਾਹ ਹੈ। ਡੂਜੀ 70 'ਤੇ ਲਿਖੋ ਹੋਇਆ ਆਈ ਅਕਬਰ ਦੀ ਜਾਗੀਰ ਵਿੱਚ ਮੇਰੇ ਪੁੱਤਰ ਕੋ ਕਬਰ ਦੀ ਜਾ ਦੇਵੇਂ ਜਿਹੜਾ ਮੁਕਾਣੀ ਬਣ ਕੇ ਆਏ ਬੈਠੇ ਘਰ ਤੱਕ ਹੀ ਰੋਂਦਾ ਵਾਂਝ ਤਾਈ ਜੁਮਲੇ ਦਾ ਹੱਕ ਅਦਾ ਨਹੀਂ ਸੀ। ਤੱਲੇ ਨੋਟ 'ਚ ਲਿਖਾ ਹੋਇਆ ਹੁਸੈਨ ਜਾ ਦੀ ਤੰਗੀ ਹੋਵੀ ਤਾਂ ਮੇਰਾ ਬੱਚੜਾ ਇਕੱਠਾ ਥੀ ਸਮਸੀ ਨਾ ਮੁਜੱਸਮ ਸਮਸੀ ਨਾ ਢੇਰ ਜਾ ਦਰਕਾਰ ਸੀ। ਸਦਕੇ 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 ਹਾਂ ਜਹਾਦ ਦੀ ਤੰਗੀ ਨੌਕਰਾਂ ਬਾਬਾ ਜਵਾਨੀਆਂ ਮਾਣੇ ਹੱਥ ਨਾ ਬਣ ਜਹਾਦ ਦੀ ਮੈਂ ਕੋਈ ਥੱਕਦਾ ਪੀਆਂ ਜਹਾਦ ਦੀ ਤੰਗੀ ਹੋ ਵੀ ਮੇਰਾ ਬੱਚੜਾ ਇਕੱਠਾ ਥੀ ਸਮਸੀ ਨਾ ਮੁਜੱਸਮ ਸਮਸੀ ਨਾ ਢੇਰ ਜਾ ਦਰਕਾਰ। ਵੰਜ ਕਾਸਿਮ ਮਾਂ ਕੁਆਕ ਤਾਂ ਕੋਈ ਚਾਚੇ ਜਾਈ ਦੇ ਖੈਮੇ ਗਿਣ ਵਾਂਗੇ ਖੁਸ਼ ਥੀਂਦਾ ਹੋਇਆ ਮਾਂ ਦੇ ਖੈਮੇ ਚ ਅੰਮਾ ਮੁਬਾਰਕ ਬੀਬੀ ਆਦੀ ਅਕਬਰ ਵਾਲਾ ਏ ਨਾ ਮਾਂ ਜਿਹੜੇ ਮੈਦਾਨ ਹੋਏ ਨੇ ਕਦੇ ਨਹੀਂ ਵਲਦੇ ਅੰਮਾ ਤੇਰੇ ਦਿਲ ਦੀ ਅਸਰਾ ਤਈ ਤੇਰੇ ਬਛੜੇ ਕੁਮੋਰ ਦੀ ਇਜਾਜ਼ਤ ਮਿਲ ਗਈ। ਹੌਸਲਾ ਦੇਖ ਮਾਂ ਬੀਬੀ ਆਦੀ ਕਾਸਿਮ ਇਜਾਜ਼ਤ ਮਿਲ ਗਈ ਆਈ ਮੈਡੋ ਕਿਉਂ ਆਏ ਅਕਬਰ ਤੋਂ ਕਿਉਂ ਨਹੀਂ ਗਈ ਜਿਹੜੇ ਧੀਆਂ ਦੇ ਪਿਓ ਬੈਠੇ ਅੰਮਾ ਚਾਚੇ ਇਮਾਮ ਦਾ ਹੁਕਮ ਹੈ ਵੰਜ ਮਾਂ ਕੁਆਕ ਤੇ ਕੁ ਚਾਚੇ ਜਾਈ ਦੇ ਖੈਮੇ ਗਿਣ ਵਾਂਗੇ ਬੀਬੀ ਆਦੀ ਕਾਸਿਮ ਪੰਜ ਇਮਾਮਾਂ ਨਾਲ ਮੇਰਾ ਡਾਇਰੈਕਟ ਰਿਸ਼ਤਾ ਛੀਵੇਂ ਤੋਂ ਗਿਣ ਕੇ ਬਾਰਵੇਂ ਤੱਕ ਸਾਰਿਆਂ ਦੀ ਮਾਂ ਰਾਜਾ ਇਮਾਮਤ ਸਮੇਤ ਗਈਆਂ ਤੇਰੇ ਚਾਚੇ ਇਮਾਮ ਦਾ ਹੁਕਮ ਹੈ ਵੰਜ ਚਾਚੇ ਜਾਈ ਕੋਲ ਹੱਕ ਮਾਰ ਬਖਸ਼ਵਾ ਨਾਲੇ ਮੌਤ ਦੀ ਇਜਾਜ਼ਤ ਮੰਗ ਕਾਜ਼ਮ ਮਾਦਮ ਮੈਂ ਕੁ ਸ਼ਰਮ ਆਂਦੀ ਏ ਹਲੇ ਮੈਂ ਚਾਚੇ ਜਾਈ ਨਾ ਲਲਾ ਕੀਵੇ ਨਾਲੇ ਮੌਤ ਦੀ ਇਜਾਜ਼ਤ ਕੀਵੇ ਮੈਂ ਬਿਸਮਿਲਲਾ ਨੋਕ ਅੰਮਾ ਮੈਂ ਕੁ ਸ਼ਰਮ ਆਂਦੀ ਏ ਮੈਂ ਅਲਾਵਾਂ ਕਿਵੇਂ ਨਾਲੇ ਮੌਤ ਦੀ ਇਜਾਜ਼ਤ ਕਿਵੇਂ ਬੀਬੀ ਆਦੀ ਜ਼ੁਲਮ ਨਾਲ ਵਹਿੰਦੀ ਆ। ਹੁਣ ਜਿਹੜੇ ਅਲੀ ਅਕਬਰ ਦੇ ਨੌਕਰ ਬੈਠੇ ਮੈਂ ਸਮੇਤ ਮਾਤਮ ਦੀ ਦਾਵਤ ਰਹਿਣ ਲੱਗਾ ਮਾਂ ਪੁੱਤਰਾਇਨ ਅਕਬਰ ਦੀ ਭੈਣ ਦੀ ਕੇਰੀ ਹਾਲਤ ਮਿੱਟੀ ਤੇ ਬਹਿ ਕੇ ਸਰ ਦੇ ਵਾਲ ਖੋਲ ਕੇ ਮਾਤਮ ਹੀ ਕਰੇਂਦੀ ਬੈਠੀ ਅਕਬਰ ਦੀ ਜਵਾਨੀ ਦੇ ਵਹਿਣ ਬੈਠੀ ਕਰੇ ਬੀਬੀ ਆਦੀ ਕਾਸਿਮ ਮਿੰਨਤ ਪਈ ਕਰੇਂਦੀ ਆਈ ਥਾਈ ਖੜੋ ਥੀ ਅੱਗੇ ਮੇਰੀ ਨੌ ਭਰਾ ਦੀ ਜਵਾਨੀ ਕੁਰਾਉਂਦੀ ਬੈਠੀ ਹੈ ਮੱਤ ਤੇਰੇ ਸਿਰ ਦੇਖ ਕੇ ਮਰੂੰ ਜਿਹੜੇ ਮਾਤਮੀ ਬੈਠੇ ਹੋ ਤੁਹਾਡਾ ਪੱਥਰ ਦਾ ਦਿਲ ਨਹੀਂ ਮੇਰੀ ਸੈਣ ਨੌ ਦੇ ਸਾਹਮਣੇ ਮਿੱਟੀ ਤੇ ਆ ਬੈਠੀ ਹੈ ਗੱਲ ਚ ਬਈ ਪਾ ਕੇ ਆਦੀ ਦੁਖੀਆ ਤੁਹਾਡੇ ਅਕਬਰ ਦੇ ਵੱਡੇ ਅਰਮਾਨ ਆਦੀ ਮਾਂ ਆਪ ਇਨਸਾਫ ਨਾਲ ਦੱਸ ਜਿਹਨਾਂ ਦੇ ਅਕਬਰ ਜੇ ਭਰਾ ਤੁਰ ਵਜਨ ਉਹਨਾਂ ਭੈਣੀ ਦਾ ਜੀਵਨ ਕੂੜ ਬੀਬੀ ਆਦੀ ਬੇਸ਼ੱਕ ਉਜੜ ਗਏ ਤੁਹਾਡਾ ਵੱਡਾ ਨੁਕਸਾਨ ਹੋਏ ਹੁਸੈਨ ਦੀ ਧੀ ਹੈ ਔਖੇ ਟਾਈਮ ਅਗਰ ਕੋਈ ਸਵਾਲ ਹੀ ਆਵੇ ਖਾਲੀ ਤਾਂ ਨਵਲ ਅੰਮਾ ਮੈਂ ਹੁਸੈਨ ਦੀ ਧੀ ਹਾਂ ਲੱਖ ਅਕਬਰ ਕੁਰਬਾਨ ਥੀ ਵਜਨ ਮੈਂ ਸਵਾਲ ਹੀ ਕੋ ਖਾਲੀ ਨਵਲ ਬੀਬੀ ਆਦੀ ਮਨ ਵਜੇ ਮੈਂ ਪਿੰਨ ਸਦਕੇ ਸਦਕੇ
ਬੀਬੀਆ ਦੀਏ ਪਿੰਨ ਨਹੀਂ ਅਮਾ ਤੂੰ ਮੇਰੀ ਮਾਂ ਹੈ ਹੁਕਮ ਕਰ ਬੀਬੀਆ ਦੀਏ ਬਾਅਦ ਵਿੱਚ ਕਰੇ ਜਾਂ ਪਹਿਲੇ ਮੈਡੀ ਮਨੇ ਨੀ ਜ਼ਰਾ ਪਿੱਛਾ ਦੌੜੇ ਬਨਰੀ ਡਿੱਠੇ ਬਨਰਾ ਰੋਂਦਾ ਖੜਾ ਆ ਬੀਬੀਆ ਦੀਆ ਮਾਂ ਲੁੱਟੀ ਮਾਂ ਰੋਂਦਾ ਏ ਇਹਦੇ ਕੋਲ ਪੁੱਜ ਕਿਉਂ ਰੋਂਦਾ ਆਦੀਆ ਹਕਮਾਰ ਬਖਸ਼ਾਵਣ ਬੀਬੀਆ ਦੀਆ ਬਖਸ਼ੀ ਬੈਠੀਆਂ ਮੌਤ ਦੀ ਇਜਾਜ਼ਤ ਮੰਗਣ ਬੀਬੀਆ ਦੀਆ ਆਪਣੀ ਜ਼ਿੰਦਗੀ ਨਾਲ ਪਿਆਰ ਨਹੀਂ ਦਿੱਤੀ ਬੈਠੀਆਂ ਉੱਠੀ ਜਾਣ ਲੱਗੀ ਹੈ ਹੁਸੈਨ ਦੀ ਧੀ ਤੇਰੀ ਬੜੀ ਮਿਹਰਬਾਨੀ ਆ ਨਾ ਮਾਂ ਮੈਂ ਤੇਰੀਆਂ ਡੂ ਮਨੀ ਹੈ ਤੂੰ ਮੇਰੀ ਹਿੱਕਾ ਮਾਨ ਬੀਬੀਆ ਦੀਆ ਹੁਕਮ ਕਰ ਅੰਮਾ ਮੇਰਾ ਮਹਿੰਦੀਆਂ ਲਾ ਹੱਥ ਬਚੜੇ ਤੇ ਹੱਥ ਚੜੇ ਇੱਕ ਆਖ ਮੈਂ ਕੋਈ ਕਹਿ ਰਾਤ ਖੜਾਈ ਡੁੱਲੇ ਉਹ ਜੈਦਾ ਨਾ ਪੇਕਾ ਰਹੇ ਵਣੇ ਉਹ ਜੈਦਾ ਨਾ ਸਾਵਰਾ ਰਹੇ ਵਣੇ ਉਹ ਦਰਦ ਮਾਰੀਆਂ ਕਿਨ ਵਣੀ ਹੌਸਲਾ ਹੌਸਲਾ ਬੀਬੀਆਂ ਦੀਏ ਬਚੜੇ ਕੁਆਕ ਮੈਂ ਕੋਈ ਕਹਿ ਰਾਤ ਖੜਾਈ ਡੁੱਲੇ ਇਤਨਾ ਛੋਟਾ ਹੀ ਪੈ ਰਕਾਬ ਵਿੱਚ ਨਹਿਨੰਦ ਹੁਸੈਨ ਆਪ ਸਵਾਰ ਕਰਾਏ ਹੱਥ ਖੁੱਲੇ ਰੱਖੇ ਜ਼ੀਨ ਛਈ ਤਾਂ ਕਾਸਿਮ ਮੈਦਾਨ ਚ ਗਏ ਉਮਰ ਤਕਸੀਮ ਚੱਕੀ ਮੁਲਤਾਨ ਵਾਲਿਓ ਕਰਬਲਾ ਦੇ ਜਿਤਨੇ ਸ਼ਹੀਦ ਜਿਹਦੇ ਬਾਜ਼ੂ ਐ ਇੰਜ ਲੱਥੇ ਜਿਹਦੇ ਬਾਜ਼ੂ ਨੈਨੋ ਇੰਜ ਲੱਥਾ ਹੈ ਅੱਬਾਸ ਦੇ ਲੰਬੀ ਕਸਮ ਵੇ ਦੱਸਣ ਦਾ ਯਤੀਮਾ ਜਿਹੜਾ ਆਧ ਇੰਜ ਲੱਥਾ ਹੈ ਆਧ ਇੰਜ ਲੱਥਾ ਹੈ ਭਾਵੇਂ ਡੂ ਇੰਜ ਲੱਥਾ ਲਾਸ਼ ਤੇ ਘੋੜੇ ਭਜਣੇ ਸ਼ੁਰੂ ਥੀ ਗਏ ਗੋੜਾ ਦੇ ਸੁਬਹ ਕੁੱਲੋ ਹੈ ਦੀਆਂ ਟਾਪਾਂ ਲੱਗੀਆਂ ਹੋਈਆਂ ਜੱਡਾ ਯਤੀਮ ਦੀ ਲਾਸ਼ ਤੇ ਲੰਘਣੇ ਨਾ ਦੇ ਅੰਮਾ ਮੇਰੀਆਂ ਹੱਡੀਆਂ ਤਰੁੱਟਦੀਆਂ ਵੇ ਬੀਬੀਆਂ ਦੀਆਂ ਮਾਂ ਦਾ ਵਾਸਣ ਵੀ ਲੱਗਦਾ ਪਿੰਨਣ ਦਾ ਵੇਲੇ ਹੀ ਪਿੰਨਣ ਦਾ ਵੇਲੇ ਹੀ ਸਈ ਜਾਫਰ ਜਮਾਨ ਜਿਹੜੇ ਮਾਤਮ ਪੈ ਕਰੇਂਦੇ ਹੋ ਆਪਣੀ ਕਿਤਾਬ ਮੱਝਾ ਲੈ ਸੁਲਮਨ ਤਜ਼ਰੀਨ ਵਿੱਚ ਲਿਖਿਆ ਥੋੜ੍ਹਾ ਜਿਹਾ ਆਵਾਜ਼ ਵਧੇ ਸੀ ਉਹਨਾਂ ਫਰਮਾਇਆ ਕਰਬਲਾ ਦੇ ਮੈਦਾਨ ਵਿੱਚ ਨੌ ਮਾਵੇਂ ਜਿਹਨਾਂ ਬਚਣਾ ਦੀ ਜੰਗ ਖੜ ਕੇ ਡਿੱਠੀ ਜੇ ਉਜੜੀ ਦਾ ਪੁੱਤਰ ਮੈਦਾਨ ਵੰਜਿਆ ਉਹਦੀ ਮਾਂ ਅੱਗੂ ਅੱਗੂ ਖੜਦੀ ਆਈ ਬਚੜੇ ਦੀ ਜੰਗ ਡਿੱਠਦੀ ਆਈ ਬਈਆਂ ਮਾਵਾਂ ਮਿੱਟੀ ਤੇ ਬਹਿ ਕੇ ਉਹਦਾ ਮੂੰਹ ਡਿੱਠੀਏ ਜਦੋਂ ਮਾਂ ਦਾ ਮੂੰਹ ਲਹਿ ਵੰਜਿਆ ਸਮਝ ਵੈਂਦੀ ਐ ਜੋ ਇਹਦਾ ਬਚੜਾ ਲਹਿ ਗਿਆ ਤੁਹਾਡੀ ਲੋਹੇ ਦੀ ਅੱਖ ਨਹੀਂ ਪੱਥਰ ਦਾ ਦਿਲ ਨਹੀਂ ਹੁਣ ਪੱਥਰ ਦਾ ਦਿਲ ਕਾਬੂ ਕਰ ਕਾਸਿਮ ਦੀ ਮਾਂ ਇਵੇਂ ਸਿਰ ਸੜ ਕੇ ਤੁਰ ਪਈ ਫਿਜ਼ਾ ਦੀ ਕਿਣ ਪਈ ਵੈਨੀ ਉਹ ਕਾਸਿਮ ਦੀ ਮਾਂ ਆਦੀਆਂ ਬੀਬੀਆਂ ਚਲਾਨ ਕਰ ਮੈਂ ਕੋ ਕਾਸਿਮ ਦੀ ਮਾਂ ਕਰਕੇ ਕੋਈ ਨਸਲ ਅੱਲਾ ਮਾਨ ਕਰ ਤੂੰ ਸੋਹਣੇ ਪੁੱਤਰ ਦੀ ਮਾਂ ਹੈ ਬੀਬੀਆਂ ਦੀ ਮੇਰੇ ਬਚੜੇ ਵਫਾ ਨਹੀਂ ਕੀਤੀ ਵਫਾ ਕਰਿਆ ਅਕਬਰ ਤੂੰ ਢੇਰ ਵਜ਼ਨੀ ਤਨਾ ਅਕਬਰ ਦੀ ਲਾਸ਼ ਖਿੰਨਾ ਮੇਰੇ ਬਚੜੇ ਦੀ ਕਿਉਂ ਨਹੀਂ ਖਿੰਨਾਇਆ ਸਯਦਾ ਦੇ ਜਿਵੇਂ ਆਣਾ ਦੀ ਆਈ ਖਿੰਨਾਇਆ ਸੰਭਾਲ ਮਾਂ ਦੇ ਇੱਥੇ ਗੰਢੜੀ ਆਈ ਹੈ ਇੱਕ ਟੁਕੜਾ ਚੈਨ ਦੀ ਅੱਖੀ ਨਾਲ ਲੈਂਦੀ ਹੈ ਰੱਖ ਫੜੇਂਦੀ ਹੈ ਫਿਜ਼ਾ ਦੀ ਕਿਆ ਬੈਠੀ ਗੁਲੈਂਦੀ ਆਦੀ ਹੈ ਬੈਠੀ ਬਾਰਕ ਗੁਲੈਂਦੀ ਹੈ ਆ ਚਿਹਰੇ ਦੇ ਮੋ ਪੁੱਤਰ ਦਾ ਚੁੰਮ ਦੀ ਹਾਮੀ ਮੈਂ ਕੋ ਨਹੀਂ ਲੱਭਦੇ ਜੀ ਨਹੀਂ ਤੇਰੇ ਵਹਿਣ ਵਾਸਤੇ ਤਾਂ ਮੈਂ ਹੁਣ ਪੜਨਾ ਮੈਂ ਕੋ ਨਹੀਂ ਲੱਭਦਾ ਆਵਾਜ਼ ਵਧੇ ਸੀ ਬਈ ਹੱਥ ਗਾਣੇ ਵਾਲਾ ਕਿਹੜਾ ਜ਼ੁਲਮ ਕਮਾ ਗਏ ਅਗਰ ਸੇਰਾ ਜਾਂ ਗਾਣਾ ਰੱਖੋ ਤਾਂ ਚਾਹ ਮੈਂ ਸ਼ਾਮੀ ਗਾਣਾ ਸੇਰਾ ਰੱਖੋ ਇਹਨੂੰ ਸੇਰਾ ਹੋ ਸੀ ਵੰਜ ਆਖੋ ਮੈਡੀ ਨੋਹ ਉਜੜੀ ਕੂ ਥੀ ਵੇ ਵਾਰਿਸ ਨਾਲ ਕਲਾਮੀ ਉਹ ਜਿਹੜੇ ਧੀਆਂ ਵਾਲੇ ਬੈਠੇ ਹੋ ਜਿਹਨਾਂ ਦਈ ਛੱਡਣ ਕੀਤੀ ਆਈ ਇਹਨਾਂ ਗਰੀਬ ਦੀ ਧੀ ਕੋ ਹੁਸੈਨ ਦੀ ਧੀ ਦੀ ਕਿਹੜੀ ਹਾਲਤ ਹੈ ਅੰਧਾਰੇ 'ਚ ਹੱਥ ਵਧੀ ਮਰੇਂਦੀ ਮੇਰੀ ਸੈਣ ਸੱਡੇ ਆ ਵਾਰਿਸ ਦੀ ਮੁਕਾਨ ਝੱਲ ਅੰਮਾ ਮੈਂ ਹੁਸੈਨ ਦੀ ਧੀਆਂ ਮੈਂ ਕੋ ਬਾਬੇ ਤੂੰ ਸ਼ਰਮ ਆਉਂਦੀ ਹੈ ਬਾਬੇ ਕੋ ਆਖੋ ਬਹਿਰ ਵਨੇ ਪਿੱਛੇ ਮੈਂ ਵਾਰਿਸ ਦੀ ਲਾਸ਼ ਤੇ ਆਸਾਂ
हाथ बन के आदि मां मैं तेरी धी हाँ मैं को इतना तडस मैं जो कम से नीच उजड़ गई हाँ लाशा ते वैण किवें करी ने जरा वैण कीतस इजाजत दो तो सुने मैं रो क्या दिए उठी जाग वे शहरिया वाले शेरा घिना मैं दिखा है जिन्हें लोगों की शादी को भी साल गुजर गए न अज भी उन्होंने घर वनो सेहरा इवें पियो हुसैन दी धी वारिस दी लाश तो देखा दिए तेरे सेहरे खाके चारा लगाए तोड़े गाना वापस लावे सारे रलो जिंदगी का कोई पता है ए मोहब्बत ए यकजहती है ए रोंदियां बैठियां पिछे ही रोंदियां बैठियां इन्हें च नहीं पता लगता अमीर दी धी को नहीं पता लगता जो गरीब दी धी कौन मेरी सैन त्रै दफा सड़े बन रहे कोई जवाब नहीं दिता मुल्तान ले तुरिया बस्ती अखा की कसम है उड़दे हथा की कसम है चौथी ओ जी हकल मारी जो हर टुकड़े लबै की फारिस की लाश तो देखा दिए तू अमीर दा पुत्र है जागता सही तेको मिलन गरीब दी धी आई है मेरे पेके सावर मारे गए तेको मिलन फिरावा मोई आई है जरा दसता सही मैं कहन वजना है कोई राह में को देखला जी ओ जेंदे हाथ सलामती नो सीने दे आवे ना तू अमीर दा पुत्र है जागता सही तेको मिलन गरीब दे दे आई नहीं ए ओ वणे जेंदे ते मजलसा मुक वेंदियां ए वण कह कीता है बनरी कीता है जेड़ा अगला वण है हाय हाय सजा दहरा में बाकर दी माँ है हसन दी धी है मरी सैन इतना मातम कीता है जो रुखसारा दा रंग तब्दील होए बनरियात बन के आ दिया भेण लुट्टी मैं हाँ रोंदी तू तू अपना नुकसान दस जरे मातमी बैठे हो मेरी सैन सज्जा हाथ बाग कर दे सार तेरा क्या दिए सुन दी मेरा नुकसान सोना तेरे वीर दी नसल चो लख थी सेना मेरे वीर दी नसल ता मुक गई है इकुला दा देख के घोड़े तू इंदी मां दी कमर कोई पुत्र होंदा मेरे कासम दा इकु सोनी पग बधवा तू अमीर दा पुत्र है जागता सही तेको मिलना